ਪੁੱਤ ਜੱਟਾਂ ਦੇ ਡਰਾਈਵਰ ਟਰੱਕਾਂ ਦੇ ਇਹ ਲੈਣ ਲਿਖੀ ਗੱਡੀਆਂ ਦੇ ਡਾਲੇ ਪਿੱਛੇ ਪੜ੍ਹਦੇ ਹੁੰਦੇ ਸੀ। +2 ਦੇ ਪੇਪਰ ਦੇ ਕੇ ਚੜ੍ਹ ਜਾਣਾ ਗੱਡੀਆਂ ਤੇ ਇਹਨਾਂ ਗੱਲਾਂ ਕਰਕੇ ਘਰਦਿਆਂ ਨਾਲ ਲੜਦੇ ਹੁੰਦੇ ਸੀ। ਕਿਰਪਾ ਕਰਦੀ ਪਰਮਾਤਮਾ ਨੇ ਤੇ ਅਮਰੀਕਾ ਆਉਣ ਸਾਰੀ ਵੜ ਗਈਆਂ ਟਰੱਕਾਂ 'ਚ। ਮਿਹਨਤ ਕਰਕੇ ਹੱਥ ਪਾ ਲਿਆ ਸਿਰੇ ਵਾਲੇ ਟੰਬਿਆਂ ਨੂੰ, ਤਾਂਹੀਓ ਰੜਕਦੀਆਂ ਸ਼ਰੀਕਾਂ ਦੀਆਂ ਅੱਖਾਂ 'ਚ। ਘਰ-ਬਾਰ ਛੱਡਣਾ ਪੈਂਦਾ, ਜ਼ਿੰਦਗੀ ਦਾ 75% ਹਿੱਸਾ ਸੜਕਾਂ ਤੇ ਕੱਢਣਾ ਪੈਂਦਾ। ਪੇਸ਼ੈਂਸ ਵਾਲਾ ਧੰਦਾ ਇਹ ਪੇਸ਼ੈਂਸ ਵਾਲਾ, ਤੇ ਕਈ ਬੰਦੇ ਇਹਨੂੰ ਈਜ਼ੀ ਲੈ ਜਾਂਦੇ ਆ। ਹਰੇਕ ਗੇੜੇ ਨਹੀਂ ਆਉਂਦੇ ਬੈਂਕਾਂ 'ਚ ਨੋਟ ਵਾਈ, ਕਈ ਯਾਰ ਕੋਲੋਂ ਪੈ ਜਾਂਦੇ ਆ। ਹੌਸਲਾ ਨਹੀਂ ਛੱਡਿਆ ਤੇਰਾ, ਮੰਨੀਆਂ ਹਾਰਾਂ ਬਥੇਰੇ ਚੰਗੇ ਮਾੜੇ ਟਾਈਮ ਉੱਤੋਂ ਦੀ ਲੰਘੇ ਆ। ਬਲਾਈਂਡ ਸਪੌਟ ਵਾਲੇ ਪਾਸਿਓਂ ਬੈਕ ਲਾ ਦਿੰਦੇ ਆ ਜਿਹੜੇ ਡਰਾਈਵਰ ਸਾਡੇ ਚੰਡੇ ਆ। ਨਿੱਕੇ ਨਿੱਕੇ ਹੁੰਦੇ ਚੜ੍ਹੇ ਆ ਟਰੱਕਾਂ ਤੇ ਸਾਡੇ ਗਰੁੱਪ 'ਚ ਜਿੰਨੇ ਵੀ ਆ ਯਾਰ ਮਿੱਤਰ।